पीसी चौहान ने यह गल कही सी कि जे मेरे ते सिद्ध कर दियो कि मेरे ते मेरे स्कूल अपने घर के जी हाँ मेरे घर के जे बच्चे काम करते हैं तो मेरे ते परचा करा दियो इदा करो काम कर दें जी तुसी वीडियो दिखाओ मैं एफ आई आर मेरे ते मिनट तो पहला तुसी कराइयो अपने वालों होर दसो जी योगेश मैं नहीं सच्चा वा ना जो कुड़ियां एंटर कीतियां मेरे भी कैमरे च आईया तो जो रेड हुई है सारी फिल्म लोगों को दिखा दे दुध का दुध पानी अद्धा पानी हो जाऊगा क्योंकि उन्हें इन्ना कशोर दिखाता घर वाली बह गई तो बच्चे बिठाते ही कला मेहंदी अपने हाथी तो बच्चा कला ही पढ़ना आया ठीक है वो घर जी एक सीक्वेंस दे बीच सारी वीडियो रिकॉर्डिंग भेजूंगा बच्ची किन्ने बजे आ रही है की काम कर रही है सफाई कर रही है कूड़ा तक्कर बाहर कूड़े वाले ने साडे कारपोरेशन वाले ने दे रही है कुड़ी दी मैं तुहानूं एक आईडियो भेजूंगा जी च कुड़ी कहिंदी पई है मैं 1000 रुपया महीना लैनी आ एक साल हो गया काम करदी नूं हां जो मैनेजर घर काम करते हो उसके कितनी तनख्वाह लेते हो आप क्या क्या काम करते हो सफाई करते हो सफाई करते और कुछ नहीं कितने साल हो गए वहाँ काम करते आपको वहाँ 1 साल हो गए सुबह कितने बजे जाते हो कुड़िए सो कल एक वड्डी रेड जिहड़ी है कुंदनपुरी इलाके च कीती गई है जिथे की दो बच्चियां मिलियां उथे चाइल्ड डिपार्टमेंट नूं चाइल्ड वेलफेयर जिहड़ी लेबर डिपार्टमेंट हुंदी है उन्हां नूं बच्चियां मिलियां लेकिन उस दे विच कुछ नवे तथ्य भी सामने आ रहे हैं कल मैनू एक वीडियो जिन्हां दे घर रेड हुई सी उन्होंने मैनू भेजी और उस दे विच जवाब लैण दी मैनू गल कही गई तुसीं कल सारे चैनलों ते देखिया कि किस तरीके की वो रेड सी और सब कुछ तुसीं अपने चैनल ते देख रहे हो खास मैं अज जिन्हां ने रेड करवाई सी जिन्हां ने कंप्लेंट पाई सी उन्हां नाल गलबात करन आया क्योंकि बहुत सारे उन्होंने सबूत इकट्ठे किए हुए थे क्योंकि कल पीसी च उन्होंने यह गल कही सी कि जे मेरे ते सिद्ध कर दिओ कि मेरे ते मेरे स्कूल अपने घर के जी हाँ मेरे घर के जे बच्चे काम करते हैं तो मेरे ते परचा करा दिओ लेकिन की सबूत ने की हालात ने सारा कुछ गलबात करांगे गलबात करते हैं कल जिन्होंने कंप्लेट की थप्पर साहब थोड़ा स्वागत है न्यूज़ नैशनल से बहुत बहुत धन्यवाद है जी थोड़ा थप्पर साहब कल तुसीं एक रेड कराई पीसी तुसीं कह रहे हो वह बंदे तुहाडे ते इल्जाम लगा रहे हैं तुसीं उन्हां ते इल्जाम लगा रहे हो मामला कुछ पेचीदा जिहा हो गया अज भी बहुत सारे सवाल मैनू आए और कल मैनू उन्होंने भी मैनू मैसेज किया फोन किया कि इस तरह करके मेरे को एक वीडियो है मेरे लॉबी बच्चे बैठे हुए हैं ठीक है जी थोड़ा वीडियो में फॉरवर्ड की लेकिन हूँ तुम मैं ये दसो कि थोड़े को सबूत ने जिहड़े तुम मैं बार बार कह रहे हो मैं पेश करूँगा तो उत्ते परचा होगा वह भी कह रहे हैं सबूत पेश कर दो ये बड़ा पेचीदा जिहा मामला हो गया ना ए तो लगता जिम्मे कि झूठ भी आ रहा बार जिहड़े जी तुसीं मैनूं कल वीडियो पाई सी ना उह बच्चे सोफे ते बिठा के कोई को वीडियो जी बना के भेजती जी योगेश मैं नहीं सच्चा वा ना जो कुड़ियां एंटर कीतियां मेरे भी कैमरे च आईयां ते जो रेड हुई आ सारी फिल्म लोगों को दिखा दे दुध का दुध पानी अद्धा पानी हो जाऊगा अच्छा क्योंकि उन्हें इन्ना कशोर दिखाता घर वाली बह गई तो बच्चे बिठाते ही कला मेहंदी अपने हाथ नूं लाउणा ही सी ते बच्चा कला ही पढ़ना आया सी ठीक है वो घर पढ़ने जगह नहीं हैगी उन्होंने कहो जो कुड़िया एंटर कीतियां मेरे को कैदा टाइमिंग है किन्ने बजे एंटर कीतियां किन्ने बजे उन्होंने रेड हुई जो रेड वाले अंदर वड़ गए उदों तक दिखावे बच्चे की करते सारा दुध का दुध पानी का पानी हो जाऊ थप्पर साहब दूसरा सवाल कल वो पीसी दे विच मैंने उन्होंने इल्जाम लगाया कि मैंने ये प्रूफ कर दौ कि मेरे घर बच्ची काम करती है तुम कहने बच्ची काम करती है तुम पीसी च भी कहा कि मेरे को सारे सबूत ने कि थोड़े को सबूत है कि परचा दर्ज कराओगे मैं थोनू अज एक सीक्वेंस दे विच सारी वीडियो रिकॉर्डिंग भेजूंगा बच्ची किन्ने बजे आ रही है की काम कर रही है सफाई कर रही है कूड़ा तक्कर बाहर कूड़े वाले ने साडे कारपोरेशन वाले ने दे रही है गंदे भांडे चक के अंदर रख रही है ठीक ये बच्चियां नू अंदर बुला रही है लिजा रही है सारियां थोनू मैं वीडियो भेजूँ एक भी कट्टियो ना विचों बिल्कुल साफ दिखाइयो पब्लिक नू पता लगे भी मूँह में राम राम बगल में छुरी
ਇਹ ਕਹਿੰਦਾ ਮੇਰੀਆਂ ਧੀਆਂ ਵਾ ਆਪਣੀ ਧੀ ਤੋਂ ਉਹ ਕੰਮ ਕਰਾ ਦੇ ਜੇ ਉਹ ਜੋ ਉਹ ਤੋਂ ਕਰਾਉਣਾ ਫਿਰ ਆ ਜਾਂ ਆਪਣਾ ਬੱਚਾ ਲੈ ਕੇ ਮੰਦਰ ਚੜ੍ਹ ਕੇ ਕਹਿ ਦੇਵੇ ਵੀ ਉਹਨੂੰ ਮੈਂ ਇੱਦਾਂ ਰੱਖਿਆ ਸੀ ਕੁੜੀ ਦੀ ਮੈਂ ਤੁਹਾਨੂੰ ਇੱਕ ਆਈਡੀਓ ਭੇਜੂੰਗਾ ਜਿਹ 'ਚ ਕੁੜੀ ਕਹਿੰਦੀ ਪਈ ਆ ਮੈਂ 1000 ਰੁਪਇਆ ਮਹੀਨਾ ਲੈਂਦੀ ਹਾਂ ਇੱਕ ਸਾਲ ਹੋ ਗਿਆ ਕੰਮ ਕਰਦੀ ਨੂੰ ਥੱਪੜ ਸਾਹਿਬ ਠੀਕ ਆ ਤੁਹਾਡੀ ਗੱਲ ਤੁਸੀਂ ਇਲਜ਼ਾਮ ਵੀ ਲਗਾ ਰਹੇ ਹੋ ਵੀਡੀਓ ਤੁਸੀਂ ਭੇਜੋਗੇ ਅਸੀਂ ਚਲਾਵਾਂਗੇ ਲੇਕਿਨ ਇੱਥੇ ਕਿੱਥੇ ਪਰੂਫ ਹੋ ਜਾਵੇ ਕਿ ਬੱਚੀ ਕੰਮ ਕਰਦੀ ਹੈ ਜਿਸ ਤਰ੍ਹਾਂ ਹੁਣ ਤੁਸੀਂ ਕੱਲ੍ਹ ਇੱਕ ਵੀਡੀਓ ਮੀਡੀਆ ਨੂੰ ਦਿੱਤੀ ਸੀਗੀ ਜਿਹਦੇ 'ਚ ਉਹ ਪਾਣੀ ਮਾਰਦੀ ਸੀਗੀ ਵੀਡੀਓ ਹੈ ਨਾ ਹੋਰ ਵੀ ਕਿਸ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਹੈਗੀ ਆ ਮੈਂ ਤੁਹਾਨੂੰ ਸਾਰੀਆਂ ਵੀਡੀਓ ਦਊਂਗਾ ਜੀ ਤੁਸੀਂ ਆਪ ਕਹੋਗੇ ਵੀ 3 ਕੰਮ ਵਾਲੀਆਂ ਜਾ ਰਹੀਆਂ 1 ਕੰਮ ਵਾਲੀ ਇਹਨਾਂ ਦੇ ਘਰ ਵੜ ਗਈ ਕੰਮ ਕਰਕੇ ਉਹ ਜਾ ਰਹੀ ਆ ਫਿਰ ਇਹ ਆਪਣੇ ਬੱਚਿਆਂ ਨੂੰ ਲੈ ਕੇ ਇਹਦੀ ਮਿਸਿਸ ਸਕੂਟਰ ਤੇ ਜਾ ਰਹੀ ਆ ਉਹ ਕੰਮ ਕਰਕੇ ਆਪਣੇ ਘਰ ਵਿਚਾਰੀ ਲਿਫਾਫੇ ਦੇ ਵਿੱਚ ਕੁਝ ਫਾਲਤੂ ਸਮਾਨ ਜਿਹੜਾ ਵੀ ਵਧਿਆ ਘਟਿਆ ਹੁੰਦਾ ਨੌਕਰਾਨੀਆਂ ਨੂੰ ਦੇਈਦਾ ਉਹ ਲੈ ਕੇ ਜਾ ਰਹੀ ਆ ਤੁਹਾਨੂੰ ਕਲੀਅਰ ਹੋ ਜਾਊਗਾ ਤੁਸੀਂ ਵੀਡੀਓ ਦੇਖ ਕੇ ਜੇ ਪਬਲਿਕ ਵਿੱਚ ਆਪ ਹੀ ਦੱਸ ਦੂਗੀ ਕੀ ਆ ਇਹ ਜਿਹੜੀਆਂ ਨਾ ਸ਼ਿਕਾਇਤਬਾਜ਼ੀਆਂ ਮੈਂ ਨਹੀਂ ਕਰਦਾ ਸੀ ਇਹ ਸ਼ਿਕਾਇਤਬਾਜ਼ੀਆਂ ਇਹਨੇ ਸਟਾਰਟ ਕੀਤੀਆਂ ਜਿਹੜੀਆਂ ਕਿ ਮੈਨੂੰ ਵੀ ਸ਼ਿਕਾਇਤ ਪਾਉਣੀ ਪਈ ਕਿਉਂਕਿ ਇਹਨੇ ਸਾਡੇ ਤੇ ਚਾਈਲਡ ਦੀ ਸ਼ਿਕਾਇਤ ਕਰਤੀ ਸਾਡੇ ਕੁਝ ਨਹੀਂ ਸੀਗਾ ਅਸੀਂ ਜਦੋਂ ਦੇਖਿਆ ਕਿ ਬੱਚੀ ਤੋਂ ਕੰਮ ਕਰਾਉਂਦਾ ਫਿਰ ਅਸੀਂ ਸ਼ਿਕਾਇਤ ਕੀਤੀ ਡੀਸੀ ਸਾਹਿਬ ਨੂੰ ਤਾਂ ਕੱਲ ਕਾਰਵਾਈ ਹੋਈ ਆ ਇੰਨਾ ਵੱਡਾ ਲਾਓ ਲਸ਼ਕਰ ਤੁਸੀਂ ਮੰਗਾ ਲਿਆ ਤੁਸੀਂ ਇਲਾਕੇ ਦੇ ਕਾਉਂਸਲਰ ਹੈਗੇ ਹੋ ਠੀਕ ਹੈ ਇੰਨਾ ਵੱਡਾ ਲਾਓ ਲਸ਼ਕਰ ਤੁਸੀਂ ਮੰਗਾ ਲਿਆ ਇੱਥੇ ਰੇਡ ਕਰਾਈ ਹੈ ਠੀਕ ਆ ਬਰਾਮਦਗੀ ਇਹ ਫਿਰ ਗੱਲ ਉੱਥੇ ਨਹੀਂ ਚਲੀ ਜਾਂਦੀ ਪਈ ਹੈ ਕਿ ਤੁਸੀਂ ਵੀ ਲੜ ਰਹੇ ਹੋ ਉਹ ਵੀ ਲੜ ਰਹੇ ਨੇ ਬਾਰ ਬਾਰ ਲੋਕ ਇਹ ਵੀ ਕਹਿੰਦੇ ਨੇ ਕਿ ਲੜਾਈ ਕਿੱਥੇ ਜਾਊਗੀ ਲੜਾਈ ਤਾਂ ਜੀ ਇਹਨੇ ਸ਼ੁਰੂ ਕੀਤੀ ਆ ਕਿਉਂਕਿ ਇਹਦੇ ਪਰਿਵਾਰ 'ਚ ਸਟਾਰਟਿੰਗ ਤੋਂ ਲੜਾਈ ਦਾ ਇੱਕ ਮਾਹੌਲ ਬਣਾਇਆ ਹੋਇਆ ਇਹਨਾਂ ਨੇ ਪਹਿਲਾਂ ਵੀ ਇਹ ਬਹੁਤ ਪੁਰਾਣੇ ਹੀ ਲੜਦੇ ਪਏ ਆ ਉਦੋਂ ਵੀ ਮੈਨੂੰ ਪੁਲਿਸ ਵਾਲੇ ਦੱਸਦੇ ਆ ਵੀ ਇਹਨਾਂ ਦੇ 60-70 ਐਪਲੀਕੇਸ਼ਨਾਂ ਉਹ ਪਹਿਲੇ ਪਰਿਵਾਰ 'ਤੇ ਸੀ ਜਿੱਥੇ ਝਗੜਾ ਸੀ ਜਿੱਥੇ ਵੀ ਜੇ ਪਰ ਇਹ ਮਦਦਗਾਰ ਜਾਂ ਪਿਆਰ ਵਾਲੇ ਪਤਾ ਨਹੀਂ ਮੈਨੂੰ ਲੱਗਦਾ ਕਿਸੇ ਦੇ ਵੀ ਨਹੀਂ ਜਿਹੜੇ ਬੰਦੇ ਨੇ ਇਹਨਾਂ ਪਿੱਛੇ ਸੱਟਾਂ ਖਾ ਕੇ ਜਾਨੀ ਨੁਕਸਾਨ ਹੀ ਉਹਦਾ ਹੋ ਜਾਣਾ ਸੀ ਅੱਜ ਉਹਨੂੰ ਸਕਿਉਰਟੀ ਮਿਲੀ ਹੋਈ ਆ ਇਹ ਉਹਦੇ ਨਹੀਂ ਹੋਏ ਸਾਡੇ ਕੀ ਹੋਣਾ ਵੱਡਾ ਇਲਜ਼ਾਮ ਤੁਸੀਂ ਲਗਾਤਾ ਇੱਕ ਹੋਰ ਕੀ ਬਹੁਤ ਵੱਡਾ ਪਿਛੋਕੜ ਹੈ ਇਹਨਾਂ ਦਾ ਥਾਪਰ ਸਾਹਿਬ ਲਾਸਟ ਦੇ ਵਿੱਚ ਤੁਹਾਨੂੰ ਮੈਂ ਇਹ ਗੱਲ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਕਹਿ ਰਹੇ ਹੋ ਸੀਕੁਐਂਸ ਭੇਜੂਗਾ ਮੈਂ ਠੀਕ ਆ ਕੱਲ੍ਹ ਤੁਸੀਂ ਇਲਜ਼ਾਮ ਲਾਇਆ ਕਿ ਬੱਚੇ ਛੁਪਾਉਂਦੇ ਦੀ ਵੀਡੀਓ ਹੈਗੀ ਤੁਹਾਡੇ ਕੋਲ ਬੱਚੇ ਅੰਦਰ ਉਹਨਾਂ ਨੇ ਬੰਦ ਕੀਤੇ ਨੇ ਲਿਜਾ ਕਰਕੇ ਠੀਕ ਆ ਇਹ ਫਿਰ ਕਿਸ ਤਰ੍ਹਾਂ ਦਾ ਮਾਮਲਾ ਹੋਇਆ ਕੱਲ੍ਹ ਤਾਂ ਜਿਹੜੀ ਗੱਲਬਾਤ ਮੀਡੀਆ ਨੇ ਦਿਖਾਈ ਹੈ ਉਹ ਸਾਰੇ ਤੁਸੀਂ ਸਾਰਿਆਂ ਨੇ ਦੇਖੀ ਵੀ ਹੈ ਲੇਕਿਨ ਉਹ 'ਚ ਬੱਚੇ ਛੁਪਾਉਂਦਿਆਂ ਦੀ ਵੀਡੀਓ ਕਿੱਥੇ ਆ ਗਈ ਹੋਈ ਹੈ ਪੱਤਰਕਾਰ ਸਾਹਿਬ ਤੁਸੀਂ ਵੀ ਉੱਥੇ ਸੀਗੇ ਹੋਰ ਪੱਤਰਕਾਰ ਵੀ ਸੀਗੇ ਹਾਂ ਮੇਰੇ ਤੇ ਤਾਂ ਇਲਜ਼ਾਮ ਵੀ ਲਾਤਾ ਕਿ ਮੈਂ ਤੁਹਾਡੇ ਹੀ ਪੱਤਰਕਾਰ ਹਾਂ ਤੂੰ ਲਗਾਤਾ ਉੱਥੇ ਤੁਸੀਂ ਬਿਲਕੁਲ ਦੇਖਿਆ ਇਹਨਾਂ ਦੀ ਮਿਸਿਸ ਨੇ ਤੇ ਇਹਨਾਂ ਨੇ ਕਿਹਾ ਸਾਡੇ ਕੋਲ ਬੱਚੇ ਹੈ ਹੀ ਨਹੀਂ ਟੀਮ ਨੇ ਰੇਡ ਕੀਤੀ ਟੀਮ ਦੀ ਮੇਰੇ ਕੋਲ ਸਾਰੀ ਰਿਕਾਰਡਿੰਗ ਆ ਟੀਮ ਨੇ ਬਾਹਰ ਆ ਕੇ ਕਹਿਤਾ ਕੋਈ ਬੱਚਾ ਨਹੀਂ ਜੀ ਮਿਲਿਆ ਲੇਡੀ ਪੁਲਿਸ ਵੀ ਗਈ ਇਹਨਾਂ ਨੇ ਬੱਚੇ ਛੁਪਾਤੇ ਧੁਰ ਕੋਠੇ ਬਾਥਰੂਮ ਦੇ ਵਿੱਚ ਸਾਡੇ ਕੈਮਰੇ ਉੱਤੇ ਵੀ ਲੱਗੇ ਹੋਏ ਸੀ ਸਾਡੇ ਧੁਰ ਕੋਠੇ ਦੇ ਸਾਡੇ ਹੋਟਲ ਦੇ ਉੱਤੋਂ ਕੈਮਰਾ ਬਿਲਕੁਲ ਇਹਨਾਂ ਦੇ ਉੱਤੇ ਚੱਲਦਾ ਸੀ ਮੈਂ ਤੁਹਾਨੂੰ ਸਾਰੀ ਰਿਕਾਰਡਿੰਗ ਭੇਜੂ ਕਿੱਦਾਂ ਕਿੱਦਾਂ ਬੱਚਿਆਂ ਨੂੰ ਮੈਂ ਨਹੀਂ ਤੇ ਮੈਂ ਨਹੀਂ ਦੀ ਘਰ ਵਾਲੀ ਬਾਥਰੂਮ 'ਚ ਲਕੋ ਰਹੇ ਕੱਢ ਰਹੇ ਅਖੀਰ ਟੀਮ ਨੇ ਰੇਡ ਕੀਤੀ ਪੁਲਿਸ ਦੇ ਨਾਲ ਤੇ ਉਹ ਬੱਚੀਆਂ ਦੋਨੇ ਬਰਾਮਦ ਕੀਤੀਆਂ ਠੀਕ ਹੈ ਫਿਰ ਮੈਨੂੰ ਤੁਹਾਡੇ ਕੈਮਰਿਆਂ ਰਾਹੀਂ ਆਇਆ ਕਮਰੇ ਦੇ ਵਿੱਚੋਂ ਅਫਸਰ ਪੁੱਛ ਰਿਹਾ ਵਾ ਵੀ ਹਾਂ ਕੁੜੀਆਂ ਦੇ ਬਾਰੇ ਜਦੋਂ ਇਹਦੀ ਘਰ ਵਾਲੀ ਕਹਿੰਦੀ ਮੈਂ ਕੁੜੀਆਂ ਨੂੰ ਜਾਣ ਨਹੀਂ ਦਊਂ ਬੱਚੀਆਂ ਨੂੰ ਠੀਕ ਹੈ ਇੱਕ ਵੇਲੇ 15 ਮਿੰਟ ਪਹਿਲਾਂ ਕਹਿੰਦੀ ਵੀ ਅਸੀਂ ਬੱਚੀਆਂ ਸਾਡੇ ਘਰ ਰਹਿਣੀ 15 ਮਿੰਟਾਂ ਬਾਅਦ ਲਕੋਈਆਂ ਵੀ ਨਿਕਲ ਗਈਆਂ ਉਸ ਤੋਂ ਬਾਅਦ ਇਹ ਕਹਿੰਦੀ ਮੈਂ ਬੱਚਿਆਂ ਨੂੰ ਜਾਣ ਨਹੀਂ ਦਊਂ ਵੀ ਕੋਈ ਤਾਂ ਸੱਚਾਈ ਦੀ ਗੱਲ ਬੋਲੋ ਯਾਰ ਨਹੀਂ ਉਹ ਤਾਂ ਕੱਲ ਪੀਸੀ 'ਚ ਵੀ ਅਸੀਂ ਪੁੱਛਿਆ ਸੀਗਾ ਕਿ ਤੁਸੀਂ ਬੱਚਿਆਂ ਲਕੋਈਆਂ ਸੀ ਕਹਿੰਦੇ ਬੱਚੇ ਡਰ ਗਏ ਸੀਗੇ ਅੱਛਾ ਡਰ ਕੇ ਉਹਨਾਂ ਮੈਂ ਤੁਹਾਨੂੰ ਉਹ ਵੀਡੀਓ ਭੇਜੂੰਗਾ ਜਿਹਦੇ ਵਿੱਚ ਯੁਗੇਸ਼ ਮੈਨੀ ਤੇ ਉਹਦੀ ਘਰ ਵਾਲੀ ਬੱਚੀਆਂ ਬਾਥਰੂਮ ਦੇ ਵਿੱਚ ਲੁਕਾਉਂਦੇ ਪਏ ਆ ਤੇ ਕੁੜੀਆਂ ਲੁਕਦੀਆਂ ਪਈਆਂ ਫਿਰ ਮੈਨੀ ਦੀ ਘਰ ਵਾਲੀ ਕੁੰਡਾ ਖਿੱਚ ਖਿੱਚ ਕੇ ਖੋਲਦੀ ਪਈ ਆ ਉਹ ਕੁੜੀ ਡਰਦੀ ਨਹੀਂ ਖੋਲਦੀ ਸ਼ਾਇਦ ਰੇਡ ਵਾਲੇ ਆ ਗਏ ਫਿਰ ਮੈਨੀ ਨੇ ਕਿਹਾ ਖੋਲ ਰੇਡ ਵਾਲਿਆਂ ਨੇ ਪੁਲਿਸ ਵਾਲਿਆਂ ਨੇ ਕੁੜੀਆਂ ਬਰਾਮਦ ਕੀਤੀਆਂ ਤਾਂ ਲੈ ਕੇ ਗਏ ਆ ਕਾਰਵਾਈ ਕਿੱਥੇ ਤੱਕ ਪਹੁੰਚੀ ਤੁਹਾਨੂੰ ਤੁਹਾਨੂੰ ਤੁਸੀਂ ਕੰਪਲੇਂਟਰ ਹੈਗੇ ਤੁਸੀਂ ਉੱਥੇ ਤੱਕ ਜਾ ਕੇ ਆਏ ਹੋ ਤਾਂ ਕਿਉਂਕਿ ਜੇ ਤੁਸੀਂ ਸਬੂਤ ਪੇਸ਼ ਕੀਤੇ ਹੋਣਗੇ ਉਹਨਾਂ ਨੂੰ ਵੀ ਸਬੂਤ ਪੇਸ਼ ਕੀਤੇ ਹੋਣ ਕਿੱਥੇ ਤੱਕ ਕਾਰਵਾਈ ਪਹੁੰਚੀ ਆ ਬੱਚਿਆਂ ਦਾ ਮਾਮਲਾ ਜੀ ਬੱਚੀਆਂ ਧੀਆਂ ਸਭ ਦੀਆਂ ਸਾਂਝੀਆਂ ਇਹ ਤਾਂ ਕਹਿੰਦੇ ਨਾ ਲੜਾਈ ਦਾ ਤਾਂ ਰਸਤਾ ਕੋਈ ਨਹੀਂ ਪਰ ਮੈਂ ਇਹਨੂੰ ਇਹ ਦਿਖਾਇਆ ਵੀ ਜੇ ਤੂੰ ਕਿਸੇ ਦਾ ਮਾੜਾ ਕਰ ਸਕਦਾ ਕੋਈ ਤੇਰਾ ਵੀ ਮਾੜਾ ਕਰ ਸਕਦਾ ਜੇ ਕਿਸੇ ਦੀ ਸ਼ਿਕਾਇਤ ਕਰੋ ਤੇ ਉਹ ਵੀ ਸ਼ਿਕਾਇਤ ਕਰ ਸਕਦਾ ਜੇ ਤੂੰ ਕਿਸੇ ਦੇ ਬੱਟਾ ਮਾਰੇਗਾ ਉਹ ਵੀ ਮਾਰ ਸਕਦਾ ਸੋ ਤੁਸੀਂ ਦੇਖੋ ਕਿ ਇਲਾਕਾ ਪਾਰਸ਼ਦ ਪਤੀ ਸੁਸ਼ੀਲ ਰਾਜੂ ਥਾਪਰ ਨੇ ਵੱਡੇ ਆਰੋਪ ਵੀ ਲਗਾਏ ਔਰ ਸਾਨੂੰ ਵੀਡੀਓਜ਼ ਵੀ ਭੇਜ ਰਹੇ ਨੇ ਉਹ ਅਸੀਂ ਨਾਲ ਨਾਲ ਰਨ ਕਰਾਂਗੇ ਤੁਸੀਂ ਸਾਡੀ ਨਾਲ ਦੀ ਸਕਰੀਨ 'ਤੇ ਦੇਖ ਰਹੇ ਹੋਵੋਗੇ ਇਹ ਹਾਲਾਤ ਜਿਹੜੇ ਨੇ ਇਹ ਕਿਸ ਤਰ੍ਹਾਂ ਬਣੇ ਇਹ ਵੀ ਤੁਹਾਨੂੰ ਅੱਗੇ ਆਉਣ ਵਾਲੇ ਐਪੀਸੋਡ 'ਚ ਅਸੀਂ ਦੱਸਾਂਗੇ ਕਿਉਂਕਿ ਇਹ ਬਹੁਤ ਲੰਬਾ ਇੱਕ ਇਤਿਹਾਸ ਬਣਦਾ ਚੱਲਾ ਜਾ ਰਿਹਾ ਲੁਧਿਆਣੇ ਸ਼ਹਿਰ ਵਾਸਤੇ ਔਰ ਇਸ ਲੜਾਈ ਦਾ ਕੋਈ ਅੰਤ ਨਹੀਂ ਆ ਰਿਹਾ ਹੈ ਜੀ ਹਾਂ ਕੱਲ੍ਹ ਦੀ ਸਾਰੀ ਅਸੀਂ ਵੀਡੀਓਜ਼ ਤੁਹਾਨੂੰ ਦਿਖਾ ਰਹੇ ਸੀਗੇ ਕੱਲ੍ਹ ਤੁਸੀਂ ਸਾਰੀ ਕਵਰੇਜ ਵੀ ਦੇਖੀ ਹੈ ਵਿਭਿੰਨ ਚੈਨਲਾਂ ਦੇ ਉੱਪਰ ਜਿਨ੍ਹਾਂ ਨੇ ਆਪਣੇ ਆਪਣੇ ਤਰੀਕੇ ਨਾਲ ਦਿਖਾਈ ਹੈ ਲੇਕਿਨ ਸਪਸ਼ਟੀਕਰਨ ਬਹੁਤ ਜ਼ਰੂਰੀ ਹੈ ਜੀ ਹਾਂ ਕੱਲ੍ਹ ਮੈਨੂੰ ਉਹ ਵੀਡੀਓ ਆਈ ਉਸ ਤੋਂ ਬਾਅਦ ਅਸੀਂ ਸਪਸ਼ਟੀਕਰਨ ਲਿੱਤਾ ਕਿਉਂਕਿ ਕੱਲ੍ਹ ਬਹੁਤ ਸਾਰੀ ਰਿਊਮਰਸ ਫੈਲ ਗਏ ਸੀਗੇ ਕਿ ਇਹ ਰੇਟ ਜਿਹੜੀ ਆ ਫੇਕ ਰੇਟ ਸੀਗੀ ਇਹ ਵੈਸੇ ਕਰਾਈ